वाहे गुरु जी का खालसा, वाहे गुरु जी की। 42 नंबर पौड़ी, 41 नंबर सानू उपदेश दिता सी। ए सानू परमात्मा साड़ी लोड़ मुताबक अपने आप सानू इको ही मांगो दे अगे करनी चाहिए है। मांगना मांगन मांग ता एक है, मांग प्रांग नहीं करनी चाहिए, क्योंकि परमात्मा नु साड़ियां लोड़ां दा पता है ते ओ साड़ियां लोड़ां अपने आप ही पूरियां कर रहा है। हुण अगले श्लोक दे विच सानू गुरु साहिब दसदे ने, मत पूरी प्रधान ते, श्लोक है मत पूरी प्रधान ते गुर पूरे मन मन, जेहि जान्यो प्रभु आपना नानक ते भगवंत। गुरु साहिब कहंदे ने कि जिन्हां ने परमात्मा नू जान लिया है, भाव के जिन्हां नू पता है कि परमात्मा दे की गुण हन, उन्हां नू परमात्मा दे नाल जान पहचान हो जाती है, उन्हां नू परमात्मा दी नेचर दे बारे, उस दे गुणां दे बारे सब कुछ पता लग जाता है, ते इस तरह उन्हां दी डूंगी सांझ परमात्मा नाल बन जाती है, इस तरह वो उच्चे भागां वाले हो जाते हैं। एहो जे मनुखां दी जिहड़ी मत हुंदी है, अकल हुंदी है, पूरी हुंदी है। मत पूरी, पूरी मीन्स परफेक्ट, उहदे विच कोई कमी नहीं रहिंदी, क्योंकि उन्हां नूं परमात्मा दे गुणां दी सोझी हो जाती है, ते फिर उन्हां गुणां दे ही उह धारनी हो जाते हन, ते उह परफेक्ट हो जाते ने, ते उन्हां दा मन पूरी तरह नाल पसीत जाता है। गुर पूरे मन मंत्र, गुरु ने जिहड़ा उन्हां नूं मंत्र दिता है, मंत्र दिता है या गुरु मंत्र दिता है, जो भी गुरु ने सानू मंत्र दिता है, उस दे विच असीं बिल्कुल कन्विंस हो जाते हाँ, जदों के सानू परमात्मा दे गुणां दी समझ पै जाती है, तां साडी मत जदों परफेक्ट हो जाती है, ते सानू इस तरह लगता है कि गुरु ने जिहड़ा सानू मंत्र दिता है वो बिल्कुल ठीक है, ते असीं फिर उसनू जपना शुरू कर देंगे। अजिहे मनुख जिहड़े ने जिहड़े परमात्मा नाल सांझ पा लैंदे ने, ते गुरु दे मंत्र दे विच कन्विंस हो के उधर लग पैंदे ने, उहनां दी अकल जो है परफेक्ट होण करके वो प्रधान हो जांदे ने, भाव के दुनिया दे विच वी उहनां दे कोलों सारे फिर अगवाई मंगदे ने, वो दूजिआं नूं उपर सिख्या देण दे समर्थ हो जांदा है, ते इस तरह उसदी अकल दा दूजिआं नूं वी फायदा हो जांदा है। अगों आ गया पौड़ी, मम्मा जाहू मरम पछाना, भेटत साध संग पतियाना। मम्मा आखर दे राही गुरु साहिब सानू ये दसते ने कि जिन्हां ने मरम मीन्स परमात्मा दी जो मिस्ट्री है, या परमात्मा दी जो नेचर है, जो परमात्मा करना चाहता है, जो उसदे मन दे विच गल है, उस दी पछाण, भाव परमात्मा दे हुक्म दी पहचान, परमात्मा दी मर्यादा दी पहचान, जिन्हां नूं हो जांदी जी ताहूं मरम पछाना, वो फिर की करदे ने कि उहनां दा मन फिर साध संगत विच लगदा है, उहनां नूं ये पता लग जांदा है कि परमात्मा जो है साध संगत दे विच ही वसदा है, इस लई ओह फिर पवित्र मनुखां दी कंपनी दे विच ही रहिंदे हन, जिस दे नाल उहनां दे मन नूं बहुत तसल्ली मिलदी है, पतिया जांदा है, सैटिस्फाई हो जांदा है, ते उहनां नूं इस तरह लगन लग पैंदा है कि परमात्मा मेरे अंग संग है। साध संगत विच जदों मिलदे ने तां उहनां दा पूरा यकीन बन जांदा है कि मैं परमात्मा दे बिल्कुल नेड़े हाँ, जा परमात्मा मेरे बिल्कुल अंग। दुख सुख वा के समत बिचारा, जदों उसनू इस गल दी कन्विंसिंग हो जाती है, यकीन बन जा परमात्मा मेरे अंग संग है, ते जो वो कर रहा है ओदे हुक्म मुताबक है अते ओदी मर्यादा दे मुताबक है, तां उहनू दुख ते सुख इक्को जिहे हुंदे ने, क्योंकि उहनूं पता है कि दुख भी परमात्मा ने किसे कारण करके मैनूं दित्ते ने, ते सुख देण वाला है, इस करके उहनूं इह पता है
कि जे मेरे कोई आया है ता ये कोई मेरे उत्ते कोई ओ नहीं है कि मेरे ये परमात्मा ने जे कीता है तो ओदी मर्यादा दे के मैं इस दुख दा भी अधिकारी हाँ इस करके उसनु दुख इको जहे ही लगन लग पैंदे ने जदों उसनु इस गल दी सोझी पै जांदी है कि परमात्मा ता मेरे अंग संग है अते मेरा सहाई है और जो मैनु दुख दे रहा है वो भी मेरी किसे सहायता करन वास्ते ही दे रहा है उस दे हिरदे विच यकीन नरक सुरग रहे ते उतारा जदों उसनु दुख ते सुख ही लगन लग पैंदे हन परमात्मा दा हुक्म उसनु दुख विच भी दिसदा है सुख विच भी दिसदा है ते ओ परमात्मा दा हुक्म सिर मथे ते मंदा है ता फिर उसनु नरक ते सुरगां दे विच नहीं रहना पैंदा दे आर एग्जेम्प्ट फ्रॉम इनकारनेशन इन टू हैवन और हेल उन्हां नु बिल्कुल ना नरक दा डर है ना सुरग दा डर है ਤੇ ਨਾ ਹੀ ਉਹ ਇਹਨਾਂ ਚੱਕਰਾਂ ਵਿੱਚ ਪੈਂਦੇ ਹਨ ਇਹਦਾ ਮਤਲਬ ਇਹ ਵੀ ਹੈ ਨਰਕ ਦਾ ਮਤਲਬ ਦੁਨੀਆਂ ਦੇ ਵਿੱਚ ਰਹਿੰਦੇ ਹੋਏ ਜਦੋਂ ਦੁੱਖ ਸਾਨੂੰ ਆਉਂਦੇ ਨੇ ਤਾਂ ਉਹਦੇ ਵਿੱਚ ਅਸੀਂ ਘਬਰਾਉਂਦੇ ਹਾਂ ਦੁਖੀ ਹੁੰਦੇ ਹਾਂ ਤੜਫਦੇ ਹਾਂ ਤਾਂ ਉਹਨੂੰ ਨਰਕ ਵੀ ਕਹਿ ਸਕਦੇ ਹਾਂ ਤੇ ਸੁਰਗ ਜਦੋਂ ਸਾਨੂੰ ਸੁੱਖ ਮਿਲਦੇ ਨੇ ਤੇ ਸਾਡੇ ਮਨ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ ਉਸ ਨੂੰ ਅਸੀਂ ਸੁਰਗ ਦੀਆਂ ਫੀਲਿੰਗਸ ਵੀ ਕਹਿ ਸਕਦੇ ਹਾਂ ਇਸ ਤਰ੍ਹਾਂ ਵੀ ਮੀਨਿੰਗ ਲਿਆ ਜਾ ਸਕਦਾ ਹੈ ਕਿ ਦੁੱਖ ਦੇ ਸੁੱਖ ਦੇ ਜਿਹੜੇ ਅਸਰ ਨੇ ਉਹ ਨਰਕ ਸੁਰਗ ਦੇ ਬਰਾਬਰ ਨੇ ਤੇ ਉਹਨੂੰ ਨਰਕ ਸੁਰਖ ਫਿਰ ਇੱਕੋ ਜਿਹਾ ਲੱਗਦਾ ਹੈ ਕਿਉਂਕਿ ਉਹਨੂੰ ਦੁੱਖ ਤੇ ਸੁੱਖ ਇੱਕੋ ਜਿਹਾ ਲੱਗਦਾ ਹੈ ਇਸ ਕਰਕੇ ਉਹ ਜਨਮ ਮਰਨ ਦੇ ਚੱਕਰ ਤੋਂ ਬਚ ਜਾਂਦੇ ਹਨ ਤਾਹੂ ਸੰਗ ਤਾਹੂ ਉਹ ਇਸ ਦੁਨੀਆਂ 'ਚ ਰਹਿੰਦੇ ਹਨ ਪਰਮਾਤਮਾ ਦੇ ਅੰਗ ਸੰਗ ਰਹਿੰਦੇ ਨੇ ਤੇ ਮਾਇਆ ਤੋਂ ਨਿਰਲੇਪ ਰਹਿੰਦੇ ਨੇ ਦੋ ਚੀਜ਼ਾਂ ਨੇ ਪਰਮਾਤਮਾ ਦੇ ਅਸੀਂ ਅੰਗ ਸੰਗ ਰਹਿਣਾ ਤੇ ਮਾਇਆ ਦੇ ਪ੍ਰਭੇਵ ਤੋਂ ਅਸੀਂ ਨਿਰਲੇਪ ਰਹਿਣਾ ਅਜਿਹੇ ਬੰਦੇ ਜਿਸ ਨੂੰ ਪਰਮਾਤਮਾ ਦੇ ਗੁਣਾਂ ਦੀ ਪਹਿਚਾਣ ਹੋ ਜਾਂਦੀ ਹੈ ਉਹ ਪਰਮਾਤਮਾ ਦੇ ਨੇੜੇ ਰਹਿੰਦੇ ਨੇ ਪਰਮਾਤਮਾ ਉਹਨਾਂ ਦੇ ਅੰਗ ਸੰਗ ਰਹਿੰਦਾ ਤੇ ਮਾਇਆ ਤੋਂ ਨਿਰਲੇਪ ਹੋ ਜਾਂਦੇ ਨੇ ਪੂਰਨ ਘੱਟ ਘੱਟ ਪੁਰਖ ਵਿਸੇਖਾ ਉਹਨਾਂ ਨੂੰ ਹਰ ਇੱਕ ਦੇ ਅੰਦਰ ਹਰ ਇੱਕ ਮਨੁੱਖ ਦੇ ਅੰਦਰ ਹਰ ਇੱਕ ਜੀਵ ਜੰਤੂ ਦੇ ਅੰਦਰ ਪਰਮਾਤਮਾ ਹੀ ਪੂਰਨ ਹੋਇਆ ਦਿਸਦਾ ਹੈ ਪੂਰਨ ਘੱਟ ਘੱਟ ਹਰ ਹਿਰਦੇ ਵਿੱਚ ਹਰ ਜੀਵ ਜੰਤੂ ਦੇ ਵਿੱਚ ਉਹ ਪਰਮਾਤਮਾ ਹੀ ਪਰਿਪੂਰਨ ਦਿਸਦਾ ਹੈ ਤੇ ਉਹਨੂੰ ਨਜ਼ਰ ਆਉਂਦਾ ਹੈ ਉਸਨੂੰ ਅਹਿਸਾਸ ਹੁੰਦਾ ਹੈ ਕਿ ਉਹ ਪ੍ਰਭੂ ਸਾਹਿਬ ਦੇ ਅੰਦਰ ਵਿਆਪਕ ਹੈ ਤੇ ਉਹਨੂੰ ਇਹ ਉਹਨਾਂ ਚ ਵਸਦਾ ਦਿਸਦਾ ਵੀ ਹੈ ਵਿਸੇਖਾ ਦਾ ਮਤਲਬ ਉਹ ਦੇਖ ਸਕਦੇ ਉਹ ਰਸਮੇ ਵਾਹੂ ਸੁੱਖ ਪਾਇਆ ਫਿਰ ਜਦੋਂ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਹਰ ਹਿਰਦੇ ਦੇ ਵਿੱਚ ਪਰਮਾਤਮਾ ਵਸਦਾ ਹੈ ਫਿਰ ਉਹ ਕਿਸੇ ਦੇ ਨਾਲ ਵੈਰ ਨਹੀਂ ਕਰਦੇ ਭਾਵੇਂ ਕੋਈ ਉਹਨੂੰ ਦੁੱਖ ਦਿੰਦਾ ਹੈ ਤਾਂ ਵੀ ਉਹਨੂੰ ਇਹ ਦਿਸਦਾ ਹੈ ਕਿ ਇਹਦੇ ਅੰਦਰ ਪਰਮਾਤਮਾ ਜੋ ਵਸਿਆ ਹੋਇਆ ਹੈ ਉਹ ਹੀ ਇਹਦੇ ਕੋਲੋਂ ਇਹੋ ਜਿਹੇ ਕੰਮ ਕਰਵਾ ਰਿਹਾ ਹੈ ਜਿਹੜੇ ਕਿ ਮੇਰੇ ਦੁੱਖ ਦਾ ਕਾਰਨ ਬਣ ਰਹੇ ਹਨ ਇਸ ਲਈ ਉਹਨੂੰ ਕਿਸੇ ਦੇ ਨਾਲ ਨਫ਼ਰਤ ਨਹੀਂ ਹੁੰਦੀ ਤੇ ਜਦੋਂ ਸਾਨੂੰ ਕਿਸੇ ਨਾਲ ਨਫ਼ਰਤ ਹੁੰਦੀ ਹੈ ਤਾਂ ਸਾਨੂੰ ਹੋਰ ਹੀ ਤਰ੍ਹਾਂ ਦੀਆਂ ਫੀਲਿੰਗਸ ਗੰਦੀਆਂ ਫੀਲਿੰਗਸ ਆਉਂਦੀਆਂ ਨੇ ਜਦੋਂ ਸਾਨੂੰ ਇਹ ਲੱਗਦਾ ਹੈ ਕਿ ਸਭ ਕੁਛ ਪਰਮਾਤਮਾ ਹੀ ਉਹਨਾਂ ਕੋਲੋਂ ਕਰਵਾ ਰਿਹਾ ਹੈ ਬੰਦੇ ਦਾ ਇਹਦੇ ਵਿੱਚ ਕੋਈ ਦੋਸ਼ ਪਰਮਾਤਮਾ ਸਾਡੇ ਕਰਮਾਂ ਦੇ ਅਨੁਸਾਰ ਕਿਸੇ ਦੇ ਥਰੂ ਸਾਨੂੰ ਦੁੱਖ ਵੀ ਦੇ ਰਿਹਾ ਹੈ ਸੁੱਖ ਵੀ ਦੇ ਰਿਹਾ ਹੈ ਤਾਂ ਫਿਰ ਉਸਨੂੰ ਇੱਕ ਅਜੀਬ ਜਿਹਾ ਹੀ ਰਸ ਪ੍ਰਾਪਤ ਹੁੰਦਾ ਹੈ ਜੋ ਕਿ ਬਹੁਤ ਅੱਛਾ ਰਸ ਹੁੰਦਾ ਹੈ ਇਹ ਕਿਉਂ ਹੈ ਕਿਉਂਕਿ ਵਿਆਪਕਤਾ ਵਾਲੇ ਯਕੀਨ ਤੋਂ ਪੈਦਾ ਹੋਇਆ ਹੈ ਉਹਨਾਂ ਨੂੰ ਪਰਮਾਤਮਾ ਸਭ ਵਿੱਚ ਵਿਆਪਕ ਦਿਸਦਾ ਹੈ ਵੈਰੀ ਵਿੱਚ ਵੀ ਦਿਸਦਾ ਹੈ ਤੇ ਮਿੱਤਰ ਵਿੱਚ ਵੀ ਦਿਸਦਾ ਹੈ ਤੇ ਫਿਰ ਉਸ ਵੇਲੇ ਜਿਹੜਾ ਆਤਮਕ ਆਨੰਦ ਆਉਂਦਾ ਹੈ ਉਸ ਤੋਂ ਇੱਕ ਬਹੁਤ ਹੀ ਪਰਮ ਸੁੱਖ ਪ੍ਰਾਪਤ ਹੁੰਦਾ ਹੈ ਜਿਸਦਾ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਜਦੋਂ ਉਸਨੂੰ ਇਸ ਆਤਮਕ ਰਸ ਦਾ ਸੁੱਖ ਦੇ ਅਹਿਸਾਸ ਹੁੰਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਮਾਇਆ ਉਹਦੇ ਉੱਤੇ ਪ੍ਰਭਾਵ ਨਹੀਂ ਪਾ ਸਕਦੀ ਮਾਇਆ ਕਈ ਰੂਪਾਂ ਵਿੱਚ ਆਉਂਦੀ ਹੈ ਦੁੱਖ ਦੇ ਸੁੱਖ ਦੇ ਰੂਪ ਵਿੱਚ ਵੀ ਮਾਇਆ ਹੀ ਆਉਂਦੀ ਹੈ ਇਹ ਮਾਇਆ ਦੇ ਹੀ ਰੂਪ ਹਨ ਸਾਨੂੰ ਜਿਹੜਾ ਦੁੱਖ ਤੇ ਸੁੱਖ ਮਿਲਦਾ ਹੈ ਤੇ ਪਰਮਾਤਮਾ ਦੀ ਸੰਗਤ ਦਾ ਸਾਥ ਸੰਗਤ ਦਾ ਅਸਰ ਜੋ ਪਰਮਾਤਮਾ ਵਿਆਪਕਤਾ ਦਾ ਆਨੰਦ ਹੈ ਉਹ ਹੈਗਾ ਉਸਨੂੰ ਅਸੀਂ ਉਹ ਅਲੱਗ ਚੀਜ਼ ਹੈ ਤੇ ਜਿਹੜਾ ਮਾਇਆ ਦੇ ਰੂਪ ਨੇ ਉਹ ਦੁੱਖ ਤੇ ਸੁੱਖ ਨੇ ਤੇ ਜਿਹੜਾ ਸਾਡਾ ਪਰਮਾਤਮਾ ਦੇ ਨਾਲ ਅੰਗ ਸੰਗ ਰਹਿਣ ਦੀ ਜੋ ਭਾਵਨਾ ਹੈ ਉਹ ਹੈ ਆਤਮਕ ਰਸ ਉਸਨੂੰ ਆਤਮਕ ਰਸ ਪ੍ਰਾਪਤ ਹੁੰਦਾ ਹੈ ਤੇ ਉਹ ਦੁੱਖ ਤੇ ਸੁੱਖ ਭਾਵ ਮਾਇਆ ਦੇ ਅਸਰ ਤੋਂ ਨਿਰਲੇਪ ਰਹਿੰਦੇ ਹਨ ਮਾਇਆ ਵਿੱਚੋਂ ਲਿਪਤ ਨਹੀਂ ਹੁੰਦੇ ਉਹਨਾਂ ਨੂੰ ਬਹੁਤ ਅੱਛਾ ਆਤਮਕ ਆਨੰਦ ਪ੍ਰਾਪਤ ਹੁੰਦਾ ਹੈ ਇਸ ਕਰਕੇ ਇਸ ਪੌੜੀ ਦੇ ਰਾਹੀਂ ਸਾਨੂੰ ਇਹ ਸਿੱਖਿਆ ਲੈਣੀ ਬਣਦੀ ਹੈ ਕਿ ਜਿਹੜੇ ਸਾਡੇ ਦੁੱਖ ਤੇ ਸੁੱਖ ਆਉਂਦੇ ਹਨ
ਉਹ ਪਰਮਾਤਮਾ ਆਪ ਹੀ ਕੋਈ ਐਸੀ ਵਿਧ ਬਣਾਉਂਦਾ ਹੈ ਕਿ ਸਾਡੇ ਕਰਮਾਂ ਨੂੰ ਕੱਟਣ ਵਾਸਤੇ ਸਾਨੂੰ ਦੁੱਖ ਦਿੰਦਾ ਹੈ ਜਾਂ ਸਾਨੂੰ ਸੁੱਖ ਵੀ ਉਹ ਦਿੰਦਾ ਹੈ। ਇਹ ਸਭ ਜੋ ਹਨ ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹਨ ਤੇ ਕੋਈ ਵੀ ਕਿਸੇ ਦਾ ਵੀ ਇਸ ਦੇ ਵਿੱਚ ਦੋਸ਼ ਨਹੀਂ ਹੁੰਦਾ। ਜਦੋਂ ਸਾਨੂੰ ਕੋਈ ਦੁੱਖ ਸੁੱਖ ਮਿਲਦਾ ਹੈ ਕਿਸੇ ਦੇ ਥਰੂ ਮਿਲਦਾ ਹੈ, ਪਰ ਆਪਣੇ ਕੀਤੇ ਕਰਮਾਂ ਦਾ ਹੀ ਪਰਮਾਤਮਾ ਦੀ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਪਰਮਾਤਮਾ ਦੇ ਹੁਕਮ ਦੇ ਮੁਤਾਬਕ ਹੀ ਸਾਨੂੰ ਸਭ ਦੁੱਖ ਸੁੱਖ ਪ੍ਰਾਪਤ ਹੁੰਦਾ ਹੈ। ਇਸ ਲਈ ਸਾਨੂੰ ਕਿਸੇ ਦੇ ਉੱਤੇ ਗੁੱਸਾ ਨਹੀਂ ਕਰਨਾ ਚਾਹੀਦਾ, ਸਾਨੂੰ ਉੱਚਾ ਰੱਖਣਾ ਚਾਹੀਦਾ। ਇਹੋ ਜਿਹੀ ਮੱਤ ਸਾਨੂੰ ਜਿਹੜੀ ਗੁਰੂ ਸਾਹਿਬ ਜੀ ਦੇ ਨਾਮ ਜਪਣ ਕਰਕੇ ਪ੍ਰਾਪਤ ਹੁੰਦੀ ਹੈ, ਮੂਲ ਮੰਤਰ ਦੇ ਅਭਿਆਸ ਨਾਲ ਪ੍ਰਾਪਤ ਹੁੰਦੀ ਹੈ, ਤਾਂ ਸਾਡੀ ਮੱਤ ਪ੍ਰਧਾਨ ਹੋ ਜਾਂਦੀ ਹੈ ਤੇ ਅਸੀਂ ਫਿਰ ਇਸ ਦੁਨੀਆਂ ਦੇ ਵਿੱਚ ਅਤੇ ਅਗਲੀ ਦੁਨੀਆਂ ਦੇ ਵਿੱਚ ਸੁਖੀ ਰਹਿਣ ਦੇ ਕਾਬਲ ਹੋ ਜਾਂਦੇ ਹਾਂ। ਇਹ ਸਾਨੂੰ ਸਿੱਖਿਆ ਇਸ ਪੌੜੀ ਤੋਂ ਮਿਲ ਰਹੀ ਹੈ, ਤਾਂ ਫਿਰ ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਿਲਾਵਲ ਮਹੱਲਾ ਪੰਜਵਾਂ ਤਾਤੀ ਵੋਨ ਲੱਗੇ ਪਾਰ ਬੰਸ਼ਰਨਾਈ ਚੌਗਿਰਦ ਮਾਰੇ ਰਾਮ ਕਾਰ ਦੁੱਖ ਲੱਗੇ।